ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਛੋਲੇ ਨੀ ਮੈਂ ਸੱਸ ਕੁੱਟਣੀ, ਕੁੱਟਣੀ ਸੰਦੂਕਾਂ ਓਲੇ ਨੀ ਮੈਂ ਸੱਸ ਕੁੱਟਣੀ, ਕੁੱਟਣੀ ਸੰਦੂਕਾਂ ਓਲੇ ਨੀ ਮੈਂ ਸੱਸ ਕੁੱਟਣੀ। ਦੇਖੋ ਮੇਰੀ ਸਾਸੂ ਮਾਂ ਨਾਲ ਮੇਰਾ ਬਿਲਕੁਲ ਵਧੀਆ, ਉਹਨਾਂ ਦੀ ਉਹ ਬਹੁਤ ਕਮਾਲ ਦੇ ਕੁੱਕ ਨੇ ਜੀ, ਉਹ ਇੰਨੇ ਘੈਂਟ ਚੀਜ਼ਾਂ ਬਣਾਉਂਦੇ ਨੇ ਜੀ, ਬਹੁਤ ਮਤਲਬ ਉਹਨਾਂ ਦਾ ਹੁੰਦਾ ਵੀ ਅੱਜ ਆਹ ਚੀਜ਼ ਬਣੀ ਹੈ ਮੋਹਿਤ ਵਾਸਤੇ, ਆਹ ਚੀਜ਼ ਬਣਾਈ ਹੈ ਮੈਂ, ਅਤੇ ਮੈਂ ਜਾਂ ਤਾਂ ਘਰ ਜਾ ਕੇ ਖਾਂਦਾ, ਜੇ ਕਈ ਵਾਰ ਮੈਂ ਇੱਦਾਂ ਹੁਣ ਬਿਜ਼ੀ ਹੋਣਾ ਅਤੇ ਉਹ ਪੈਕ ਕਰਾ ਕੇ ਘਰ ਭਿਜਵਾ ਦਿੰਦੇ ਨੇ, ਮਤਲਬ ਇੰਨਾ ਉਹ ਕਮਾਲ ਦੇ ਕੁੱਕ ਨੇ। ਮੈਂ ਉਹਨਾਂ ਨੂੰ ਮਖੌਲ 'ਚ ਕਹਿਣਾ ਵੀ ਤੁਸੀਂ ਰੇਹੜੀ ਲਾਓ ਜਿੱਧਰ। ਸਟਾਰਟਿੰਗ 'ਚ ਜਦੋਂ ਆਪਾਂ ਮਿਲੇ ਸੀਗੇ, ਜਦੋਂ ਆਪਾਂ ਫਰੈਂਡਸ ਬਣੇ ਸੀ, ਮੈਨੂੰ ਇਹੀ ਵਾਲੀ ਚੀਜ਼ ਇਹਨਾਂ ਦੀ ਸਭ ਤੋਂ ਜ਼ਿਆਦਾ ਵਧੀਆ ਲੱਗੀ, ਬਿਕਾਜ਼ ਇੱਕ ਚੰਗਾ ਇਨਸਾਨ ਹੋਣਾ ਬਹੁਤ ਜ਼ਰੂਰੀ ਹੈ, ਐਂਡ ਮੋਰ ਓਵਰ ਹੀ ਇਜ਼ ਵੈਰੀ ਕ੍ਰੀਏਟਿਵ, ਕਿਉਂਕਿ ਇਹਨਾਂ ਦੀ ਕ੍ਰੀਏਟਿਵਿਟੀ, ਝੂਠ ਨਹੀਂ ਬੋਲ ਰਹੀ ਮੈਂ, ਠੀਕ ਹੈ ਤੁਸੀਂ ਐਵੇਂ ਨਾ ਇਸ਼ਾਰੇ ਕਰੋ। ਬਾਕੀ ਜਿਹੜੀ ਆਪਣੀ ਦੇਖੋ ਜਿਹੜੀ ਹਸਬੈਂਡ ਵਾਈਫ ਲੜਾਈ ਹੁੰਦੀ ਹੈ, ਉਹ ਸਾਡੀ ਚੱਲਦੀ ਰਹਿੰਦੀ ਹੈ, ਉਹ ਸਾਰਿਆਂ 'ਚ ਹੁੰਦੀ ਹੈ, ਕਦੀ ਮੈਂ ਰੁੱਸ ਜਾਂਦੀ ਹਾਂ। ਇਹ ਬਹੁਤ ਖੂਬਸੂਰਤ ਨੇ ਜੀ, ਅਤੇ ਇੱਦਾਂ ਕਿਹਾ ਜਾਂਦਾ ਕਿ ਕਈ ਵਾਰ ਅਸੀਂ ਆਮ ਕਮਿਊਨਿਟੀ 'ਚ ਗੱਲਾਂ ਕਰਦੇ ਹਾਂ ਵੀ ਜਿਹੜੇ ਖੂਬਸੂਰਤ ਹੁੰਦੇ ਨੇ ਉਹਨਾਂ 'ਚ ਦਿਮਾਗ ਘੱਟ ਹੁੰਦਾ, ਪਰ ਇਹ ਉਹ ਚੀਜ਼ ਨੇ ਨਾ, ਖੂਬਸੂਰਤ ਨੇ ਦਿਮਾਗ ਵੀ ਬਹੁਤ ਨੇ। ਅੱਜ ਕੱਲ੍ਹ ਕੁੜੀਆਂ ਨੂੰ ਇਨਸਿਕਿਉਰਿਟੀ ਹੁੰਦੀ ਹੈ, ਬਿਕਾਜ਼ ਕੁੜੀਆਂ ਚਾਹੁੰਦੀਆਂ ਕਿ ਅਸੀਂ ਵੀ ਆਪਣੇ ਡ੍ਰੀਮਸ ਫੁਲਫਿਲ ਕਰੀਏ। ਸੋ ਮੈਂ ਮੁੰਡਿਆਂ ਨੂੰ ਸਭ ਤੋਂ ਪਹਿਲੇ ਤਾਂ ਇਹ ਮੈਸੇਜ ਦੇਣਾ ਚਾਹਾਂਗੀ ਕਿ ਅਗਰ ਤੁਹਾਡੀ ਵਾਈਫਸ ਜਾਂ ਤੁਹਾਡੀ ਗਰਲਫ੍ਰੈਂਡਸ ਜਿਨ੍ਹਾਂ ਨਾਲ ਤੁਸੀਂ ਵਿਆਹ ਕਰਵਾਉਣਾ ਚਾਹੁੰਦੇ ਹੋ, ਤੁਸੀਂ ਫਿਊਚਰ ਸੋਚਦੇ ਹੋ, ਤਾਂ ਜ਼ਰੂਰ ਪਲੀਜ਼ ਡੂ ਸਪੋਰਟ, ਕਿਉਂਕਿ ਦੇਖੋ ਜਿਹੜੀ ਤੁਹਾਡੀ ਫੀਮੇਲਸ ਹੈ ਨਾ, ਫੀਮੇਲਸ ਨੂੰ ਹੋਰ ਕੁਛ ਨਹੀਂ ਚਾਹੀਦਾ ਹੁੰਦਾ, ਜਸਟ ਇੱਕ ਅੰਡਰਸਟੈਂਡਿੰਗ। ਅਗਰ ਜੇ ਤੁਸੀਂ ਥੋੜ੍ਹਾ ਪਿਆਰ ਵੀ ਘੱਟ ਕਰ ਦੋਗੇ ਨਾ, ਜੇ ਅੰਡਰਸਟੈਂਡਿੰਗ ਔਰ ਕੰਪੈਸ਼ਨੇਟ ਅਤੇ ਉਹਨਾਂ ਦੇ ਸੁਪਨਿਆਂ ਨੂੰ ਤੁਸੀਂ ਸਪੋਰਟ ਕਰਦੇ ਹੋ ਨਾ, ਤਾਂ ਮੈਨੂੰ ਲੱਗਦਾ ਕਿ ਕੁੜੀ ਨੂੰ ਇਸ ਚੀਜ਼ ਤੋਂ ਵੱਧ ਕੁਛ ਨਹੀਂ ਚਾਹੀਦਾ ਹੁੰਦਾ। ਇਹ ਚੀਜ਼ ਕੁੜੀਆਂ ਲਈ ਵੀ ਲਾਗੂ ਹੁੰਦੀ ਹੈ ਕਿ ਆਪਣੇ ਹਸਬੈਂਡਸ ਨੂੰ ਵੀ ਉਨਾ ਹੀ ਸਪੋਰਟ ਕਰਨ, ਇਕੱਲੀ ਇਹ ਇੱਕ ਸਾਈਡ ਦੀ ਮੈਂ ਗੱਲ ਨਹੀਂ ਕਰਦੀ ਪਈ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ ਪਲੱਸ ਟੀਵੀ, ਮੈਂ ਆਕਾਂਕਸ਼ਾ ਸੋਢੀ। ਅੱਛਾ, ਮੇਰੇ ਹੱਥ 'ਚ ਨਾ ਇਸ ਵੇਲੇ ਹੈਗਾ ਵੇਲਣਾ, ਜਿੱਥੇ ਲਿਖਿਆ ਸੱਸ ਕੁੱਟਣੀ ਯੰਤਰ। ਇਹ ਸੱਸ ਕੁੱਟਣੀ ਯੰਤਰ ਤਾਂ ਇੱਥੇ ਲਿਖਿਆ, ਬਟ ਮੈਨੂੰ ਲੱਗਦਾ ਇਹ ਬੱਚੇ ਕੁੱਟਣੀ ਯੰਤਰ ਵੀ ਹੈ, ਕਿਉਂਕਿ ਮੈਨੂੰ ਤਾਂ ਵੇਲਣੇ ਨਾਲ ਮੰਮੀ ਤੋਂ ਬਹੁਤ ਮਾਰ ਪਈ ਹੈ। ਸੱਸ ਮੇਰੀ ਹਜੇ ਹੈ ਨਹੀਂ, ਤਾਂ ਪਤਾ ਨਹੀਂ ਸੱਸ ਕੁੱਟੂਗੀ ਕਿ ਨਹੀਂ, ਬਟ ਫਿਲਹਾਲ ਮੰਮੀ ਤੋਂ ਤਾਂ ਬਹੁਤ ਮਾਰ ਪਈ ਹੈ। ਅਤੇ ਸਾਹਮਣੇ ਸਾਡੇ ਹੈਗੀਆਂ ਜੀ ਟੀਨਾ ਮੀਨਾ। ਇਹ ਟੀਨਾ ਮੀਨਾ ਮੈਂ ਨਾਮ ਰੱਖਿਆ, ਹੈਗੀਆਂ ਤਾਂ ਬਹੁਤ ਡਰਾਉਣੀਆਂ ਨਹੀਂ ਇਹ, ਅਤੇ ਫਿਲਮ ਦੇ ਵਿੱਚ ਵੀ ਇਹਨਾਂ ਦਾ ਮੈਨੂੰ ਲੱਗਦਾ ਬੜਾ ਅਹਿਮ ਰੋਲ ਹੈ ਇਸ ਵਾਰੀ। ਫਿਲਮ ਦੀ ਗੱਲ ਹੋ ਰਹੀ ਹੈ ਜੀ, ਨੀ ਮੈਂ ਸੱਸ ਕੁੱਟਣੀ 2, ਮੋਹਿਤ ਬਨਵੈਜ ਜੀ ਨੇ ਲਿਖੀ ਹੈ, ਡਾਇਰੈਕਟ ਕੀਤੀ ਹੈ, ਫੀਚਰਿੰਗ ਤਨਵੀ ਨਾਗੀ, ਅਨੀਤਾ ਦੇਵਗਨ ਜੀ, ਔਰ ਸਾਡੇ ਪੰਜਾਬੀ ਇੰਡਸਟਰੀ ਦੇ ਹੋਰ ਵੀ ਕਈ ਨਾਮ ਇਹਦੇ ਵਿੱਚ ਜੁੜ ਜਾਂਦੇ ਨੇ। ਪਾਰਟ 1 ਜਿਹੜਾ ਸੁਪਰ ਡੁਪਰ ਹਿੱਟ ਰਿਹਾ ਸੀ, ਜਿਹਦੀ ਸਕਸੈਸ ਤੋਂ ਬਾਅਦ ਸਭ ਨੂੰ ਵੇਟ ਸੀਗਾ ਕਿ ਨੀ ਮੈਂ ਸੱਸ ਕੁੱਟਣੀ ਪਾਰਟ 2 ਕਦੋਂ ਆਏਗਾ, ਕਦੋਂ ਆਏਗਾ। ਸੋ ਤਨਵੀ ਨਾਗੀ ਜੀ ਦੇ ਫਿਲਮ ਇੰਡਸਟਰੀ ਦੇ ਵਿੱਚ ਬਹੁਤ ਹੀ ਸਕਸੈਸਫੁਲ ਪ੍ਰੋਜੈਕਟ, ਅਤੇ ਉਹਨਾਂ ਨਾਲ ਹੀ ਗੱਲਬਾਤ ਕਰਾਂਗੇ। ਤਨਵੀ ਨਾਗੀ ਜੀ, ਅਨੀਤਾ ਦੇਵਗਨ ਜੀ ਅਤੇ ਮੋਹਿਤ ਬਨਵੈਜ ਜੀ ਸਾਡੇ ਨਾਲ ਜੁੜ ਗਏ ਨੇ, ਸਤਿ ਸ਼੍ਰੀ ਅਕਾਲ ਤਿੰਨਾਂ ਨੂੰ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਮੈਮ? ਵਧੀਆ, ਘੈਂਟ। ਅੱਛਾ, ਸਾਡੇ ਸਾਹਮਣੇ ਜਿਹੜੀਆਂ ਟੀਨਾ ਮੀਨਾ ਬੈਠੀਆਂ, ਅਸੀਂ ਟ੍ਰੇਲਰ ਦੇ ਵਿੱਚ ਦੇਖਿਆ ਕਿ ਇਸ ਵਾਰੀ ਸੱਸ ਅਤੇ ਨੂੰਹ ਦੀ ਜੁਗਲਬੰਦੀ ਤਾਂ ਹੈ ਹੀ ਹੈ, ਉਹ ਨੋਕ ਜੋਕ ਤਾਂ ਹੈ, ਬਟ ਇਸ ਵਾਰੀ ਥੋੜ੍ਹਾ ਭੂਤਾਂ ਚੜੇਲਾਂ ਵਾਲਾ ਕੌਨਸੈਪਟ ਵੀ ਐਡ ਕੀਤਾ ਗਿਆ। ਬੜੀਆਂ ਮਸਾਲੇਦਾਰ ਚੀਜ਼ਾਂ ਨੇ, ਇਹ ਬੇਸਿਕਲੀ 9 ਸੱਸ ਨੇ ਅਤੇ ਇਹ ਸਦੀਆਂ ਤੋਂ ਲੜ ਰਹੀਆਂ ਨੇ, ਹਟੀਆਂ ਨਹੀਂ ਆ, ਇਹਨਾਂ ਦਾ ਹਾਲ ਵੇਖੋ ਕੀ ਹੋ ਗਿਆ, ਉੱਜੜੇ ਪੰਛੀਆਂ ਵਰਗੀਆਂ ਹੋ ਗਈਆਂ, ਪਰ ਅੱਜ ਵੀ ਇਹਨਾਂ ਨੇ ਲੜਾਈ ਨਹੀਂ ਛੱਡੀ ਅਤੇ ਇਹ ਕੰਟੀਨਿਊ ਆ ਸਾਰਾ ਕੁਛ। ਸਰ ਤਨਵੀ, ਆਪ ਕਿੱਦਾਂ ਹੋ ਤੁਸੀਂ? ਬਹੁਤ ਵਧੀਆ ਜੀ, ਤੁਸੀਂ ਦੱਸੋ। ਮੈਂ ਨਾ ਫਲੋ ਫਲੋ 'ਚ ਤਨਵੀ ਕਿਹਾ, ਮੈਨੂੰ ਆਦਤ ਪਈ ਹੋਈ ਇਹਨਾਂ ਨੂੰ ਦੀ ਕਹਿੰਦੇ, ਮੈਨੂੰ ਤਨਵੀ ਕਹਿੰਦੇ ਬਾਅਦ ਥੋੜ੍ਹਾ ਔਕਵਰਡ ਲੱਗਿਆ, ਮੈਂ ਕਿਹਾ ਉਹ ਮੈਂ ਕੀ ਕਹਿਤਾ। ਸਰ ਦੀ ਕਿਵੇਂ ਹੋ?
ਬਹੁਤ ਵਧੀਆ, ਤੁਸੀਂ ਸੁਣਾਓ? ਮੈਂ ਵੀ ਬਹੁਤ ਵਧੀਆ, ਅਤੇ ਵਿਸ਼ ਯੂ ਆਲ ਦਾ ਬੈਸਟ ਫੋਰ 7 ਜੂਨ ਫਿਲਮ ਆ ਰਹੀ ਹੈ ਫਾਈਨਲੀ, ਤੁਹਾਡੇ ਕਰੀਅਰ ਦਾ ਇੱਕ ਐਡਾ ਸਕਸੈਸਫੁਲ ਇੱਕ ਪਾਰਟ ਰਹੀ ਹੈ, ਹੁਣ ਬਹੁਤ ਲੋਕਾਂ ਨੂੰ ਵੇਟ ਸੀਗਾ, ਸੋ ਪਹਿਲਾਂ ਤਾਂ ਬਹੁਤ ਸੋਹਣੇ ਲੱਗ ਰਹੇ ਹੋ ਤੁਸੀਂ, ਅਤੇ ਟੀਨਾ ਮੀਨਾ ਦੀ ਇਹਨਾਂ ਨੇ ਤਾਂ ਦੱਸਤਾ ਕੀ ਸਟੋਰੀ ਹੈ, ਸੋ ਨੂੰਹ ਦੀ ਕੀ ਕਹਾਣੀ ਹੈ ਔਰ ਸੱਸ ਕੁੱਟਣੀ ਯੰਤਰ ਯੂਜ਼ ਹੋਇਆ ਫਿਲਮ ਦੇ ਵਿੱਚ ਕਿ ਨਹੀਂ? ਦੇਖੋ ਇਹ ਜਿਹੜਾ ਯੰਤਰ ਹੈ ਨਾ, ਇਹ ਆਪਾਂ ਪੇਟੈਂਟ ਕਰਾ ਲੈਣਾ ਕਿ ਇਹ ਸਿਰਫ ਸਾਡਾ ਹੀ ਹੈ, ਹਾਂ ਕਿ ਇਹ ਸੱਸ ਅਤੇ ਨੂੰਹ ਹੀ ਵਰਤ ਸਕਦੀ ਹੈ, ਬਿਕੋਜ਼ ਕਿਚਨ 'ਚ ਵੀ ਯੂਜ਼ ਹੁੰਦਾ ਅਤੇ ਸਾਡੀ ਫਿਲਮ 'ਚ ਵੀ ਯੂਜ਼ ਹੁੰਦਾ। ਬਾਕੀ ਇਹ ਟੀਨਾ ਮੀਨਾ ਜਿਹੜਾ ਤੁਸੀਂ ਨਾਮ ਰੱਖਿਆ, ਬਹੁਤ ਵਧੀਆ ਰੱਖਿਆ, ਲਿਟਰਲੀ ਆਮ ਇੰਪ੍ਰੈਸਡ। ਸੋ ਮੋਹਿਤ ਜੀ, ਤੁਹਾਡੇ ਨਾਲ ਗੱਲ ਕਰਦੇ ਹਾਂ ਕਿ ਜਿਵੇਂ ਤੁਸੀਂ ਇਹ ਫਿਲਮ ਲਿਖੀ ਵੀ ਹੈ, ਡਾਇਰੈਕਟ ਵੀ ਕੀਤੀ ਹੈ, ਐਂਡ ਤੁਸੀਂ ਜਿਵੇਂ ਪਹਿਲਾਂ ਪ੍ਰੈਸ ਕਾਨਫਰੰਸ ਹੋਈ ਸੀ ਉਹਦੇ ਵਿੱਚ ਦੱਸਿਆ ਸੀਗਾ ਕਿ 1.5 ਸਾਲ 2 ਸਾਲ ਲਾ ਕੇ ਸਕ੍ਰਿਪਟ 'ਤੇ ਬੈਠੇ ਹੋ ਔਰ ਫੁੱਲ ਡਿਟੇਲਸ ਦੇ ਵਿੱਚ ਕੰਮ ਕੀਤਾ, ਸੋ ਹੁਣ ਕੀ ਉਮੀਦਾਂ ਨੇ 7 ਜੂਨ ਨੂੰ ਲੈ ਕੇ? ਪਾਰਟ 1 ਤਾਂ ਬਹੁਤ ਸੁਪਰ ਡੁਪਰ ਹਿੱਟ ਰਿਹਾ ਸੀਗਾ, ਆਪਦੀ ਇਸ ਫਿਲਮ ਤੋਂ ਕਿੰਨੇ ਕੁ ਉਮੀਦਾਂ ਨੇ? ਦੇਖੋ ਸੱਸ ਕੁੱਟਣੀ 1 ਰਾਜੂ ਵਰਮਾ ਨੇ ਲਿਖੀ ਸੀ ਜੀ, ਬੀਂਗ ਅ ਪ੍ਰੋਡਿਊਸਰ ਮੈਂ ਫਿਲਮ ਨੂੰ ਪ੍ਰੋਡਿਊਸ ਕੀਤਾ ਸੀਗਾ, ਅਤੇ ਅਸੀਂ ਸਕ੍ਰਿਪਟ 'ਤੇ ਬੈਠੇ ਸੀਗੇ, ਵਰਕ ਕੀਤਾ ਸੀਗਾ, ਡਾਇਰੈਕਟਰ ਸੀਗੇ ਸੱਸ ਕੁੱਟਣੀ 1 ਦੇ ਪ੍ਰਵੀਨ ਕੁਮਾਰ ਜੀ, ਸੋ ਫਿਲਮ ਬੜੀ ਕਮਾਲ ਹਿੱਟ ਹੋਈ। ਹੁਣ ਚੱਕਰ ਇਹ ਹੈ ਕਿ 2 ਮੈਂ ਖੁਦ ਲਿਖੀ ਹੈ, ਖੁਦ ਡਾਇਰੈਕਟ ਕੀਤੀ ਹੈ, ਸੋ ਸਭ ਤੋਂ ਵੱਡਾ ਮੈਨੂੰ ਚੈਲੇਂਜ ਅਤੇ ਡਰ ਇਹੀ ਹੈ ਕਿ ਜਦੋਂ ਮੈਂ ਬਣਾਇਆ ਸੀ ਕਿ ਲੋਕ ਇਹ ਨਾ ਕਹਿਣ ਵੀ ਤੂੰ 1 ਹਿੱਟ ਕਰਕੇ 2 ਕੋਈ ਇਹੋ ਜਿਹੀ ਗਲਤ ਕੰਮ ਨਾ ਹੋ ਜਾਵੇ, ਵੀ ਫਿਲਮ ਗਲਤ ਨਾ ਬਣ ਜਾਵੇ, ਵੀ ਲੋਕ ਇਹ ਪਸੰਦ ਕਰਨ ਵੀ ਇਹ ਕਹਿਣ ਵੀ 1 ਨਾਲੋਂ ਵੀ ਬੈਸਟ ਹੈ, ਸੋ ਇਹ ਬਹੁਤ ਵੱਡਾ ਚੈਲੇਂਜ ਸੀਗਾ ਮੇਰੇ 'ਤੇ। ਫਿਰ ਮੈਂ ਇਸ ਕਰਕੇ ਬਹੁਤ ਟਾਈਮ ਦਿੱਤਾ ਸਕ੍ਰਿਪਟ ਨੂੰ ਕਿ ਫਿਲਮ 'ਤੇ ਇੰਨਾ ਕੰਮ ਕੀਤਾ ਜਾਵੇ ਕਿ ਇੱਕ ਤਾਂ ਇਹ 1 ਨਾਲੋਂ ਬਹੁਤ ਬੈਟਰ ਹੋਵੇ, ਕਿਉਂਕਿ ਇੱਕ ਸੀਕੁਅਲ ਹੈ, ਹਮੇਸ਼ਾ 1 ਤੋਂ ਦੂਜਾ ਸੀਕੁਅਲ ਬਿਹਤਰ ਹੋਣਾ ਚਾਹੀਦਾ। ਦੂਜਾ ਮੈਂ ਇੱਕ ਪ੍ਰੋਬਲਮ ਮੇਰੇ ਵਾਸਤੇ ਇਹ ਸੀਗੀ ਕਿ ਨੂੰ ਸੱਸ ਜਿਹੜਾ ਰਿਸ਼ਤਾ ਹੈ, ਇਹ ਜਿਹੜੇ ਕਰੈਕਟਰ ਨੇ ਘਰ ਘਰ ਦੀ ਕਹਾਣੀ ਹੈ, ਸੱਸ ਕੁੱਟੀ 1 'ਚ ਆਲਰੇਡੀ ਮੈਂ ਘਰ ਦਿਖਾਇਆ, ਸੋ ਮੈਂ ਹੁਣ 2 'ਚ ਵੀ ਕਿੱਦਾਂ ਦਿਖਾਵਾਂ ਇਹ ਚੀਜ਼, ਇਹ ਫਿਰ ਤੋਂ ਰਿਪੀਟ ਲੱਗਣੀ। ਸੋ ਐਤਕੀ ਮੈਂ ਪਹਿਲਾਂ ਘਰ ਦੀ ਕਹਾਣੀ ਸੀ, ਸੱਸ ਕੁੱਟਣੀ 2 ਇੱਕ ਪਿੰਡ ਦੀ ਕਹਾਣੀ ਹੈ, ਬੇਸਿਕਲੀ ਇੱਕ ਪੂਰਾ ਪਿੰਡ ਉਹ 'ਚ ਦਿਖਾਇਆ ਗਿਆ, ਪਿੰਡ ਦੇ ਵਿੱਚ ਕੀ ਇਸ਼ੂ ਨੇ, ਨੂੰ ਸੱਸ ਦਾ ਕੀ ਉਹਨਾਂ ਦਾ ਨਾਲ ਆਪਾਂ ਕਿੱਦਾਂ ਕਿੱਦਾਂ ਮੁੱਦਿਆਂ ਨੂੰ ਕਲੀਅਰ ਕੀਤਾ, ਕੀ ਮੁੱਦਿਆਂ 'ਤੇ ਇਹਨਾਂ ਦੀ ਲੜਾਈਆਂ ਨੇ ਪਿੰਡ ਨੂੰ ਲੈ ਕੇ, ਸੁਸਾਇਟੀ ਨੂੰ ਲੈ ਕੇ, ਸੋ ਇਹਦੇ ਵਿੱਚ ਤੁਹਾਨੂੰ ਹੋਰਰ ਡਰਾਮਾ, ਪੋਲੀਟੀਕਲ ਡਰਾਮਾ, ਫੈਮਿਲੀ ਡਰਾਮਾ ਸਭ ਕੁਝ ਦੇਖਣ ਨੂੰ ਮਿਲੂਗਾ ਜੀ। ਅੱਛਾ ਵੈਸੇ ਜਦੋਂ ਤੁਸੀਂ ਇਹ ਗੱਲ ਕਰ ਰਹੇ ਸੀ, ਮੈਂ ਇੱਕ ਨਾ ਫਰੇਮ ਨੋਟਿਸ ਕਰ ਰਹੀ ਸੀ ਕਿ ਅੱਜ ਜਿਵੇਂ ਫਿਲਮ ਦੇ ਵਿੱਚ ਵੀ ਟੀਮ ਏ ਟੀਮ ਬੀ ਹੋਈ ਹੈ ਇਸ ਵਾਰੀ, ਅਤੇ ਜਿਵੇਂ ਇਹ ਤਾਂ ਸਾਨੂੰ ਮਾਮਾ ਵਰਗੇ ਨੇ ਅਤੇ ਉਹ ਤੁਹਾਡੇ ਹਸਬੈਂਡ, ਅਤੇ ਇਸ ਵਾਰੀ ਹਸਬੈਂਡ ਸੱਸ ਇੱਕ ਤਰੀਕੇ ਨਾਲ ਲਗਾ ਲਓ, ਅਤੇ ਉਹ ਨੂੰ ਇਹਨਾਂ ਨੇ ਪਹਿਲਾਂ ਹੀ ਕੋਨੇ ਕਰਤੀ, ਇਕੱਲੀ ਨੂੰ ਦੇਖ ਲਓ ਤੁਸੀਂ, ਇਕੱਲੀ ਇਕੱਲੇ ਪੂਰੇ ਸੋਫੇ ਤੋਂ ਤੁਸੀਂ ਰਾਣੀਆਂ ਵਾਂਗੂ ਬੈਠੇ ਹੋ। ਅੱਛਾ ਤੁਹਾਡੇ ਲਈ ਇੱਕ ਚੈਲੇਂਜ ਹੈ, ਅਫਕੋਰਸ ਨੂੰ ਸੱਸ ਦੀ ਤੁਸੀਂ ਫਿਲਮ ਲੈ ਕੇ ਆ ਰਹੇ ਹੋ, ਅਤੇ ਆਪਾਂ ਨਿੱਕੇ ਹੁੰਦੇ ਸਾਰਿਆਂ ਨੇ ਗਿੱਧਾ ਵੀ ਪਾਇਆ, ਬਹੁਤ ਬੋਲੀਆਂ, ਪੰਜਾਬ ਦਾ ਬੋਲੀਆਂ ਦਾ ਇੱਕ ਪਾਰਟ ਹੈ, ਸੋ ਸੱਸ ਦੇ ਉੱਤੇ ਸਾਡੇ ਪੰਜਾਬ 'ਚ ਇੰਨੀਆਂ ਕੁ ਬੋਲੀਆਂ ਨੇ ਨਾ ਕਿਤੇ, ਅਤੇ ਕੋਈ ਇੱਕ ਬੋਲੀ ਮੈਂ ਵੈਸੇ ਤੁਸੀਂ ਦੱਸਣੀ ਹੈ ਵੀ ਕੋਈ ਬੋਲ ਕੇ ਪੂਰੀ, ਜਿਹੜੀ ਸਾਡੀ ਫਿਲਮ ਦੀ ਹੀ ਮੇਨ ਹੈ, ਮੈਂ ਉਹੀ ਵਾਲੀ ਸੁਣਾਵਾਂਗੀ। ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਛੋਲੇ ਨੀ ਮੈਂ ਸੱਸ ਕੁੱਟਣੀ, ਟੁੱਟਣੀ ਸੰਦੂਕਾਂ ਓਲੇ ਨੀ ਮੈਂ ਸੱਸ ਕੁੱਟਣੀ, ਟੁੱਟਣੀ ਸੰਦੂਕਾਂ ਓਲੇ ਨੀ ਮੈਂ ਸੱਸ ਕੁੱਟਣੀ। ਵਾਹ ਜੀ ਵਾਹ, ਵੈਸੇ ਮੈਨੂੰ ਲੱਗਦਾ ਇਹ ਬੋਲੀਆਂ ਬੋਲੀਆਂ ਜੀ ਪੰਜਾਬੀ ਕਲਚਰ ਦੀ ਇੱਕ ਬਿਊਟੀ ਹੈ, ਖਾਸੀਅਤ ਹੈ ਕਿ ਅਗਰ ਕੋਈ ਨੂੰ ਸੱਸ ਦੀ ਕੋਈ ਲੜਾਈ ਵੀ ਸੀ ਤਾਂ ਬੋਲੀਆਂ ਜ਼ਰੀਏ ਉਹ ਖੁੰਨਸ ਜੀ ਨਿਕਲ ਜਾਂਦੀ ਸੀ, ਬਾਅਦ 'ਚ ਫਿਰ ਇੱਕ ਹੋ ਜਾਂਦੀਆਂ ਸੀ ਉਹ। ਸੋ ਜਿਵੇਂ ਅਨੀਤਾ ਮੈਮ ਇਸ ਫਿਲਮ ਦੇ ਵਿੱਚ ਵੀ ਤੁਸੀਂ ਪੋਲੀਟੀਕਲੀ ਵੀ ਕੁਛ ਐਕਟੀਵਿਟੀਜ਼ ਕਰ ਰਹੇ ਹੋ, ਜਿਹੜੀ ਤੁਹਾਡੀ ਸੱਸ ਹੈ ਉਹ ਸੋਸ਼ਲ ਮੀਡੀਆ 'ਤੇ ਐਕਟਿਵ ਹੋਈ ਫਿਰਦੀ ਹੈ ਇਸ ਵਾਰੀ, ਨਿਰਮਲ ਰਿਸ਼ੀ ਮੈਮ ਜੋ ਕੈਰੈਕਟਰ ਨਿਭਾ ਰਹੇ ਨੇ ਵਲੋਗਿੰਗ ਕਰ ਰਹੇ ਆ, ਉਹ ਟ੍ਰੇਲਰ ਦੇ ਵਿੱਚ ਕਿਆ ਉਹਨਾਂ ਨੇ ਰੋਲ ਕੀਤਾ, ਸੋ ਰੀਅਲ ਲਾਈਫ ਦੇ ਵਿੱਚ ਅਗਰ ਮੈਂ ਗੱਲ ਕਰਾਂ ਨਿਰਮਲ ਰਿਸ਼ੀ ਮੈਮ ਨਾਲ ਕਿਸ ਤਰੀਕੇ ਦਾ ਬੌਂਡ ਹੈ ਤੁਹਾਡਾ, ਬਿਕੋਜ਼ ਤੁਸੀਂ ਇੰਨੀਆਂ ਇਕੱਠੀਆਂ ਫਿਲਮਸ ਕਰ ਚੁੱਕੇ ਹੋ?
ਬਹੁਤ ਅੱਛਾ ਬੌਂਡ ਹੈ ਜੀ ਉਹ ਜਿਹੜੀ ਵੀ ਫਿਲਮ 'ਚ ਹੁੰਦੇ ਨੇ ਬੜਾ ਮਜ਼ਾ ਆਉਂਦਾ ਕੰਮ ਕਰਕੇ ਕਿਉਂਕਿ ਬਾ ਕਮਾਲ ਐਕਟਰਸ ਨੇ ਅਤੇ ਜਦੋਂ ਕਿਸੇ ਤੁਸੀਂ ਅੱਛੇ ਮਚਿਓਰ ਕਲਾਕਾਰ ਨਾਲ ਕੰਮ ਕਰਦੇ ਹੋ ਤਾਂ ਤੁਹਾਡੇ ਸੀਨ ਬਹੁਤ ਅੱਛੇ ਹੁੰਦੇ ਤੁਹਾਨੂੰ ਅੰਦਰੋਂ ਬੀਇੰਗ ਆਰਟਿਸਟ ਇੱਕ ਸੈਟਿਸਫੈਕਸ਼ਨ ਹੁੰਦੀ ਆ ਆਪ ਨੂੰ ਹੀ ਲੱਗਦਾ ਕਿ ਹਾਂ ਮੈਂ ਇਹ ਬਹੁਤ ਬਿਹਤਰ ਕਰ ਲਿਆ ਬਹੁਤ ਬਿਹਤਰ ਹੋ ਗਿਆ ਮੇਰੇ ਕੋਲੋਂ ਤਾਂ ਉਹਦੀ ਵਜ੍ਹਾ ਇਹੀ ਹੁੰਦੀ ਆ ਕਿ ਉਹ ਬਲੈਸਿੰਗਸ ਹੁੰਦੀਆਂ ਨੇ ਵੱਡਿਆਂ ਦੀਆਂ ਉਹਨਾਂ ਦਾ ਜ਼ਬਰਦਸਤ ਔਰਾ ਹੁੰਦਾ ਜਦੋਂ ਤੁਸੀਂ ਉਸ ਔਰੇ ਦੇ ਵਿੱਚ ਐਂਟਰ ਕਰਦੇ ਹੋ ਅਤੇ ਸਾਰੀਆਂ ਚੀਜ਼ਾਂ ਹੀ ਪਰਮਾਤਮਾ ਫਿਰ ਸੋਹਣੀਆਂ ਸੋਹਣੀਆਂ ਕਰ ਦਿੰਦਾ। ਅੱਛਾ ਅਜੇ ਮੇਰੇ ਕੋਲ ਤਾਂ ਜਿਵੇਂ ਪਹਿਲਾਂ ਵੀ ਦੱਸਿਆ ਸੱਸ ਹਜੇ ਹੈ ਨਹੀਂ ਹੈ ਨਾ ਆਊਗੀ ਅਤੇ ਤੁਹਾਡੇ ਬਿਕੋਜ਼ ਜਿਵੇਂ ਸਾਡੀਆਂ ਮਾਵਾਂ ਨੇ ਮੈਨੂੰ ਤਾਂ ਬਹੁਤ ਆਪਣੇ ਦਾਦੀ ਦੇ ਕਿੱਸੇ ਸੁਣਾਇਆ ਕਿ ਤੁਹਾਡੀ ਬੀਬੀ ਸਾਡੇ ਨਾਲ ਆਇਆ ਕਰਦੇ ਸੀ ਤਾਂ ਬੀਬੀ ਨੇ ਇੱਦਾਂ ਕੀਤਾ ਸੋ ਤੁਹਾਡੇ ਆਪਣੀ ਸਾਸੂ ਮਾਂ ਨਾਲ ਆਪਣੀ ਸੱਸ ਨਾਲ ਕੋਈ ਮੈਮਰੀ ਹੋਵੇ ਜਿਹੜੀ ਤੁਸੀਂ ਜਿਹੜੀ ਬੜੀ ਪਿਆਰੀ ਲੱਗਦੀ ਹੋਵੇ ਜੋ ਤੁਸੀਂ ਨਵੇਂ ਨਵੇਂ ਵਿਆਹ 'ਤੇ ਆਏ ਸੀਗੇ ਅਤੇ ਕਿੱਦਾਂ ਤੁਹਾਡਾ ਵੈਲਕਮ ਹੋਇਆ ਸੀ ਜਾਂ ਕਿੱਦਾਂ ਤੁਸੀਂ ਉਸ ਘਰ 'ਚ ਐਡਜਸਟ ਕੀਤਾ ਸੀ ਕਿਉਂਕਿ ਸੱਸ ਹੀ ਨੂੰਹ ਨੂੰ ਐਡਜਸਟ ਕਰਵਾਉਂਦੀ ਹੈ ਸਾਰੀਆਂ ਚੀਜ਼ਾਂ ਸਿਖਾਉਂਦੀ ਹੈ ਸੋ ਤੁਹਾਡੀ ਆਪਣੀ ਸੱਸ ਨਾਲ ਕੀ ਮੈਮਰੀਜ਼ ਹੈ ਕੋਈ ਇੱਕ ਗੱਲ ਸਾਡੇ ਨਾਲ ਜ਼ਰੂਰ ਸ਼ੇਅਰ ਕਰੋ। ਉਹ ਥੋੜ੍ਹੇ ਜਿਹੇ ਭੋਲੇ ਸੀਗੇ ਉਹਨਾਂ ਦੇ ਹਸਬੈਂਡ ਦੀ ਡੈਥ ਹੋ ਗਈ ਸੀਗੀ ਜਦੋਂ ਮੇਰੇ ਹਸਬੈਂਡ 3.5 ਸਾਲ ਦੇ ਸੀਗੇ ਤਾਂ ਉਹ ਫਿਰ ਜੁਆਇੰਟ ਫੈਮਿਲੀ ਦੇ ਵਿੱਚ ਪਤੀ ਤੋਂ ਬਗੈਰ ਇੱਕ ਔਰਤ ਜਿਹੜੀ ਉਹਨੇ ਕਿੰਨੇ ਦੁੱਖ ਸਹਿ ਹੋਣਗੇ ਕਿੰਨੀਆਂ ਪ੍ਰੋਬਲਮਸ ਉਹਦੇ ਹਿੱਸੇ ਆਈਆਂ ਹੋਣਗੀਆਂ ਕਿਵੇਂ ਉਹਨੇ ਆਪਣੇ ਪੁੱਤਾਂ ਨੂੰ ਪਾਲਿਆ ਹੋਏਗਾ ਸੋ ਉਹ ਡਰ ਜਿਹੜਾ ਉਹਨਾਂ ਦੇ ਅੰਦਰ ਬੁਰੀ ਤਰ੍ਹਾਂ ਨਾਲ ਬੈਠਾ ਹੋਇਆ ਸੀ ਅਤੇ ਮੈਨੂੰ ਲੱਗਾ ਕਿ ਮੇਰੇ ਨਾਲ ਜਦੋਂ ਮੇਰੀ ਐਂਟਰੀ ਹੋਈ ਉਸ ਘਰ ਦੇ ਵਿੱਚ ਤਾਂ ਉਹਨਾਂ ਨੂੰ ਲੱਗਾ ਕਿ ਉਹ ਸਟਰੋਂਗ ਹੋ ਗਏ ਮੇਰੇ ਨਾਲ ਉਹਨਾਂ ਦੀ ਬੜੀ ਅੱਛੀ ਬੌਂਡਿੰਗ ਸੀ ਇੱਥੋਂ ਤੱਕ ਵੀ ਪੇਟੀ ਦੇ ਵਿੱਚ ਪੈਸੇ ਰੱਖਦੇ ਹੁੰਦੇ ਸੀ ਜਿਵੇਂ ਠੇਕੇ ਦੇ ਪੈਸੇ ਮਿਲਣੇ ਨਾ ਪੇਟੀ 'ਚ ਰੱਖਣੇ ਜਦੋਂ ਮੈਂ ਪਿੰਡ ਜਾਣਾ ਨਾ ਤਾਂ ਉਹਨਾਂ ਨੇ ਵੇਖਣਾ ਕਿ ਹਰਦੀਪ ਕਦੋਂ ਘਰੋਂ ਬਾਹਰ ਜਾਂਦਾ ਜਾਂ ਮੇਰੇ ਦੂਸਰਾ ਪੁੱਤ ਦੂਸਰੀ ਨੂੰਹ ਉਹ ਕਦੋਂ ਇੱਧਰ ਉੱਧਰ ਹੁੰਦੇ ਫਿਰ ਜਦੋਂ ਉਹਨਾਂ ਨੇ ਹੋ ਜਾਣਾ ਨਾ ਪਰੇ ਫਿਰ ਉਹਨੇ ਕਹਿਣਾ ਨੀਤਾ ਇੱਧਰ ਆ ਨਾ ਪੇਟੀ ਖੋਲਦੀ ਹਾਂ ਮੈਂ ਮੈਨੂੰ ਨਾ ਪੈਸੇ ਗਿਣ ਕੇ ਵੱਖ ਵੱਖ ਕਰਦੇ ਵੀ ਇੰਨੇ ਮੈਂ ਦੁੱਧ ਵਾਲੇ ਦੇ ਦੇਣੇ ਹੀ ਇੰਨੇ ਮੈਂ ਦੁਕਾਨ ਵਾਲੇ ਦੇ ਦੇਣੇ ਹੀ ਇੰਨੇ ਮੈਂ ਫਲਾਨੇ ਦੇ ਦੇਣੇ ਮੈਨੂੰ ਵੱਖ ਵੱਖ ਗੱਠੀਆਂ ਬਣਾ ਦੇ ਅਤੇ ਬਾਕੀ ਮੈਨੂੰ ਦੱਸ ਦੇ ਵੀ ਹੁਣ ਮੇਰੇ ਕੋਲ ਕਿੰਨੇ ਵਜੇ ਅਤੇ ਜੇ ਅਚਾਨਕ ਕਿਸੇ ਨੇ ਉੱਤੋਂ ਆ ਜਾਣਾ ਉਹਨੇ ਡਰ ਕੇ ਇੱਕਦਮ ਪੇਟੀ ਬੰਦ ਕਰ ਦੇਣੀ ਮਤਲਬ ਮੈਨੂੰ ਲੱਗਾ ਕਿ ਕਿੰਨੀ ਅੱਛੀ ਚੀਜ਼ ਹੈ ਨਾ ਕਿ ਮੈਂ ਉਸ ਘਰ 'ਚ ਸਭ ਤੋਂ ਬਾਅਦ ਗਈ ਹਾਂ ਅਤੇ ਸਭ ਤੋਂ ਵੱਧ ਵਿਸ਼ਵਾਸ ਉਹ ਮੇਰੇ 'ਤੇ ਕਰ ਵੀ ਹੋ ਰਹੇ ਬਿਲਕੁਲ। ਸੋ ਅੱਛਾ ਤਨਵੀ ਦੀ ਤੁਸੀਂ ਵੀ ਓਬਵੀਅਸਲੀ ਇੱਕ ਟੱਚਵੁੱਡ ਹੈਪੀਲੀ ਮੈਰਿਡ ਲਾਈਫ ਇੰਜੋਏ ਕਰ ਰਹੇ ਹੋ ਸੋ ਸੇਮ ਕੁਐਸਚਨ ਤੁਹਾਡੇ ਲਈ ਕਿ ਤੁਹਾਡੀ ਆਪਣੀ ਸਾਸੂ ਮਾਂ ਨਾਲ ਕੀ ਬੌਂਡਿੰਗ ਹੈ ਜਾਂ ਮਤਲਬ ਕੀ ਉਹਨਾਂ ਨਾਲ ਜੁੜੀਆਂ ਮੈਮਰੀਜ਼ ਹੈ ਜੀ। ਬੌਂਡਿੰਗ ਤਾਂ ਵਧੀਆ ਹੀ ਹੁੰਦੀ ਹੈ ਹਮੇਸ਼ਾ ਹੀ ਸੱਸ ਨੂੰ ਉਹਦੀ ਛੋਟੀ ਮੋਟੀ ਚੀਜ਼ਾਂ ਤਾਂ ਚੱਲਦੀਆਂ ਹੀ ਰਹਿੰਦੀਆਂ ਘਰ 'ਚ ਬਿਕੋਜ਼ ਜਿੱਥੇ ਭਾਂਡੇ ਹੁੰਦੇ ਘਰ 'ਚ ਤਾਂ ਖੜਕਦੇ ਹੀ ਨੇ ਬਾਕੀ ਸਭ ਵਧੀਆ ਸਪੋਰਟਿਵ ਨੇ ਉਹ ਵੀ ਜਿਵੇਂ ਅਸੀਂ ਦੋਨੋਂ ਹੁਣ ਪ੍ਰਮੋਸ਼ਨਸ ਵਗੈਰਾ ਲਈ ਜਾ ਰਹੇ ਹਾਂ ਤਾਂ ਸਾਡੇ ਖਾਣ ਪੀਣ ਦਾ ਪੂਰਾ ਧਿਆਨ ਰੱਖਦੇ ਨੇ ਇੱਕ ਜੋ ਇੱਕ ਮਦਰਲੀ ਕੇਅਰ ਹੁੰਦੀ ਹੈ ਉਹ ਕਰਦੇ ਨੇ ਸੋ ਨੂੰਹਾਂ ਨੂੰ ਆਪਣੀ ਸੱਸਾਂ ਤੋਂ ਇਹੀ ਚੀਜ਼ ਕਿਤੇ ਨਾ ਕਿਤੇ ਬਸ ਇੱਕ ਮਦਰ ਵਾਲਾ ਜਿਹੜਾ ਪਿਆਰ ਹੁੰਦਾ ਨਾ ਉਹੀ ਚਾਹੀਦਾ ਹੁੰਦਾ ਸੋ ਮੈਨੂੰ ਲੱਗਦਾ ਕਿ ਵਧੀਆ ਹੈ ਕਿ ਉਹ ਸਾਡੀ ਕੇਅਰ ਕਰਦੇ ਨੇ ਵਧੀਆ ਲੱਗਦਾ ਮੈਨੂੰ ਜੀ। ਅੱਛਾ ਵੈਸੇ ਆਪਾਂ ਨੂੰ ਸੱਸਦੀ ਜਦੋਂ ਮੈਂ ਆ ਵੀ ਰਹੀ ਸੀ ਨਾ ਅੱਜ ਪ੍ਰਮੋਸ਼ਨਸ 'ਤੇ ਅਤੇ ਮੇਰੇ ਸਵਾਲ ਉਦੋਂ ਮੈਂ ਕੈਬ ਦੇ ਵਿੱਚ ਹੀ ਸੋਚ ਲਿਆ ਸੀਗਾ ਕਿ ਇਹ ਤਾਂ ਮੈਂ ਜ਼ਰੂਰ ਪੁੱਛਣਾ ਕਿਉਂਕਿ ਨੂੰ ਸੱਸ ਦੀ ਗੱਲ ਤਾਂ ਹੋ ਹੀ ਰਹੀ ਹੈ ਨੂੰਹਾਂ ਲਈ ਰਿਸਪੋਂਸੀਬਿਲਟੀ ਜਾਂ ਸੱਸਾਂ ਦੀ ਜੋ ਰਿਸਪੋਂਸੀਬਿਲਟੀ ਆਪਾਂ ਡਿਸਕਸ ਕਰ ਹੀ ਰਹੇ ਹਾਂ ਲੇਕਿਨ ਜਵਾਈ ਸੱਸ ਦੀ ਇਹ ਰਿਸ਼ਤਾ ਕਿੱਦਾਂ ਦਾ ਹੁੰਦਾ? ਜਵਾਈ ਸੱਸ ਦਾ ਰਿਸ਼ਤਾ ਮਤਲਬ ਬੜਾ ਹੀ ਅੰਡਰ ਰੇਟਿਡ ਜਿਹਾ ਰਿਸ਼ਤਾ ਹੈ, ਕੋਈ ਜ਼ਿਆਦਾ ਜ਼ਿਕਰ ਨਹੀਂ ਹੁੰਦਾ ਇਹਦਾ। ਸੋ ਤੁਹਾਡਾ ਆਪਣੀ ਸਾਸੂ ਮਾਂ ਨਾਲ ਕਿੱਦਾਂ ਦਾ ਬੌਂਡ ਹੈ? ਦੇਖੋ ਮੇਰੀ ਸਾਸੂ ਮਾਂ ਨਾਲ ਮੇਰਾ ਬਿਲਕੁਲ ਵਧੀਆ, ਉਹਨਾਂ ਦੀ ਉਹ ਬਹੁਤ ਕਮਾਲ ਦੇ ਕੁੱਕ ਨੇ ਜੀ, ਉਹ ਇੰਨੇ ਘੈਂਟ ਚੀਜ਼ਾਂ ਬਣਾਉਂਦੇ ਨੇ ਜੀ, ਬਹੁਤ ਮਤਲਬ ਉਹਨਾਂ ਦਾ ਹੁੰਦਾ ਵੀ ਅੱਜ ਆਹ ਚੀਜ਼ ਬਣੀ ਹੈ ਮੋਹਿਤ ਵਾਸਤੇ, ਆਹ ਚੀਜ਼ ਬਣਾਈ ਹੈ ਮੈਂ, ਅਤੇ ਮੈਂ ਜ਼ਿਆਦਾ ਘਰ ਜਾ ਕੇ ਖਾਂਦਾ ਜੇ ਕਈ ਵਾਰ ਮੈਂ ਇੱਦਾਂ ਹੁਣ ਬਿਜ਼ੀ ਹੋਣਾ ਅਤੇ ਉਹ ਪੈਕ ਕਰਾ ਕੇ ਘਰ ਭਿਜਵਾ ਦਿੰਦੇ ਨੇ, ਮਤਲਬ ਇੰਨਾ ਉਹ ਕਮਾਲ ਦੇ ਕੁੱਕ ਨੇ। ਮੈਂ ਉਹਨਾਂ ਨੂੰ ਮਖੌਲ 'ਚ ਕਹਿਣਾ ਵੀ ਤੁਸੀਂ ਰੇੜੀ ਲਾਓ ਜੀ ਤੇਰੇ, ਅਤੇ ਬਾਕੀ ਤੁਸੀਂ ਫਿਲਮ ਦੇ ਵਿੱਚ ਵੀ ਮੈਂ ਇਹ ਚੀਜ਼ ਪਾਈ ਹੈ ਕਿ ਜਵਾਈ ਅਤੇ ਸੱਸ ਦਾ ਰਿਸ਼ਤਾ, ਜਵਾਈ ਬਣੇ ਨੇ ਕਰਮਜੀਤ ਅਨਮੋਲ ਜੀ ਅਤੇ ਸੱਸ ਨੇ ਇਹ ਉਹਨਾਂ ਦੇ, ਅਤੇ ਉਹ ਬੜੇ ਦੁਖੀ ਨੇ ਇਹਨਾਂ ਤੋਂ ਕਿਉਂਕਿ ਕਈ ਵਾਰ ਇਹੋ ਜਿਹੀ ਮੈਂ ਸਮਾਜ 'ਚ ਦੇਖੀ ਹਾਂ ਇਹੋ ਜਿਹੀਆਂ ਸੱਸਾਂ ਵੀ ਹੈਗੀਆਂ
ਜਿਹੜੀਆਂ ਆਪਣੀ ਧੀਆਂ ਨਾਲ ਬੜਾ ਪਿਆਰ ਕਰਦੀਆਂ ਅਤੇ ਆਪਣੀ ਧੀਆਂ ਦਾ ਘਰ ਖਰਾਬ ਕਰ ਦਿੰਦੀਆਂ ਨੇ, ਸੋ ਉਹ ਚੀਜ਼ ਫਿਰ ਡਿਵੋਰਸ ਦਾ ਕਾਰਨ ਬਣਦੀ ਹੈ। ਮੈਂ ਉਹ ਚੀਜ਼ ਵੀ ਆਪਣੀ ਫਿਲਮ ਦੇ ਵਿੱਚ ਪਾਈ ਹੈ ਕਿ ਜਦੋਂ ਤੁਹਾਡੀ ਧੀ ਦਾ ਵਿਆਹ ਹੋ ਜਾਂਦਾ ਤੁਸੀਂ ਆਪਣੀ ਧੀ ਨਾਲ ਗੱਲ ਕਰੋ, ਤੁਹਾਡਾ ਹੱਕ ਹੈ ਗੱਲਬਾਤ ਕਰੋ, ਪਰ ਹਰ ਇੱਕ ਚੀਜ਼ ਦੀ ਇਨਫੋਰਮੇਸ਼ਨ ਲੈਣਾ, ਉਹਨੂੰ ਪੱਟੀਆਂ ਪੜਾ ਪੜਾ ਕੇ ਰੱਖਣਾ ਵੀ ਇੱਦਾਂ ਦਾ ਇੱਦਾਂ ਦਾ, ਉਹ ਸਭ ਤੋਂ ਜਾਨਲੇਵਾ ਹੈ। ਇੱਦਾਂ ਬਹੁਤ ਘਰ ਖਰਾਬ ਹੁੰਦੇ, ਸੋ ਇੱਦਾਂ ਦਾ ਮੈਸੇਜ ਮੈਂ ਕਰਮਜੀਤ ਭਾਅ ਜੀ ਅਤੇ ਅਨੀਸ਼ਾ ਬਾਨੂ ਦੇ ਥਰੂ ਦੇਣ ਦੀ ਕੋਸ਼ਿਸ਼ ਕੀਤੀ ਹੈ। ਜੀ ਅੱਛਾ ਅਨੀਤਾ ਮੈਮ, ਓਬਵੀਅਸਲੀ ਰਿਸ਼ਤਿਆਂ ਦੀ ਗੱਲ ਹੋ ਰਹੀ ਹੈ ਨਾ, ਨੂੰਹ ਸੱਸ ਦਾ ਇੱਕ ਬੜਾ ਪਿਆਰਾ ਜਿਹਾ ਰਿਸ਼ਤਾ ਹੈ, ਪੇਕੇ ਸਹੁਰੇ, ਸਾਡੀ ਸਾਰੀ ਸੁਸਾਇਟੀ ਹੀ ਇਸੀ ਸਰਕਲ ਦੇ ਵਿੱਚ ਚੱਲ ਰਹੀ ਹੈ ਜਿਵੇਂ, ਲੇਕਿਨ ਅੱਜ ਕੱਲ੍ਹ ਜਿਵੇਂ ਐਕਚੁਅਲੀ ਮੈਰਿਜਿਸ ਜਾਂ ਪੇਸ਼ੈਂਸ ਘੱਟ ਗਈ ਹੈ, ਮੈਰਿਜਿਸ ਜ਼ਿਆਦਾ ਲੌਂਗ ਲਾਸਟਿੰਗ ਨਹੀਂ ਹੈ, ਲੋਕ ਛੱਡਣ ਲੱਗੇ ਜਾਂ ਛੱਡਣ ਬਾਰੇ ਇੱਕ ਮਿੰਟ 'ਚ ਹੀ ਖਿਆਲ ਆ ਜਾਂਦਾ, ਮਾੜੀ ਜਿਹੀ ਕੋਈ ਲੜਾਈ ਹੁੰਦੀ ਹੈ ਡਿਵੋਰਸ ਇੱਕ ਮਿੰਟ 'ਚ ਮੂੰਹ 'ਤੇ ਨਾਮ ਆ ਜਾਂਦਾ। ਸੋ ਅੱਜ ਕੱਲ੍ਹ ਦੇ ਬੱਚਿਆਂ ਲਈ ਕੀ ਕਹਿਣਾ ਚਾਹੋਗੇ? ਬਿਕੋਜ਼ ਮੈਨੂੰ ਲੱਗਦਾ ਕਿ ਸਾਡੀ ਮਦਰਸ ਨੇ, ਮੇਰੀਆਂ ਤਾਈਆਂ ਚਾਚੀਆਂ ਨੇ, ਮਾਸੀਆਂ ਨੇ, ਸਭ ਨੇ ਆਪਣੇ ਆਪਣੇ ਘਰਾਂ 'ਚ ਬੜਾ ਐਡਜਸਟ ਕੀਤਾ, ਹਸਬੈਂਡਸ ਵੀ ਕੋਈ ਖਾਸ ਇੰਨੇ ਸਪੋਰਟਿਵ ਹੁੰਦੇ ਨਹੀਂ ਸੀਗੇ ਉਹਲੇ ਜ਼ਮਾਨਿਆਂ ਵਾਲੇ। ਸੋ ਤੁਸੀਂ ਅੱਜ ਕੱਲ੍ਹ ਦੇ ਬੱਚਿਆਂ ਲਈ ਕੀ ਕਹੋਗੇ ਇਹ ਜਿਹੜੇ ਰਿਸ਼ਤੇ ਛੇਤੀ ਛੇਤੀ ਟੁੱਟ ਰਹੇ ਆ? ਮੈਨੂੰ ਲੱਗਦਾ ਕਿ ਨਿਊਕਲੀਅਰ ਫੈਮਿਲੀਜ਼ ਜਿਹੜੀਆਂ ਨੇ ਨਾ, ਉਹ ਜ਼ਿਆਦਾ ਪ੍ਰੋਬਲਮ ਕ੍ਰੀਏਟ ਹੋ ਰਹੀ ਹੈ ਉੱਥੇ, ਕਿਉਂਕਿ ਨਿੱਕੀ ਮੋਟੀ ਗੱਲ ਜਦੋਂ ਘਰ ਦੇ ਵਿੱਚ ਹੁੰਦੀ ਆ, ਜਿਸ ਆਪਾਂ ਜੁਆਇੰਟ ਫੈਮਿਲੀਜ਼ ਦੇ ਵਿੱਚ ਹੁੰਦੇ ਸੀ, ਅਸੀਂ ਇੱਕ ਦੂਸਰੇ ਨਾਲ ਆਪਣੀਆਂ ਪ੍ਰੋਬਲਮਸ ਸ਼ੇਅਰ ਕਰ ਲੈਂਦੇ ਸੀ, ਹੈ ਨਾ, ਕੋਈ ਹੋਰ ਘਰ ਦਾ ਮੈਂਬਰ ਜਿਹੜਾ ਉਹ ਗੱਲ ਟਾਲ ਦਿੰਦਾ ਸੀ, ਹਾਸੇ 'ਚ ਪਾ ਦਿੰਦਾ ਸੀ, ਇੱਧਰ ਉੱਧਰ ਹੋ ਜਾਈਦਾ ਸੀ। ਹੁਣ ਉਹ ਦੋ ਹੀ ਜਾਣੇ ਇੱਧਰ ਉੱਧਰ ਵੀ ਕੀ ਹੋਣ, ਦੋ ਕਮਰਿਆਂ ਦਾ ਫਲੈਟ ਹੈ, ਉੱਥੇ ਹੀ ਰਹਿਣਾ ਸਾਰਿਆਂ ਨੇ, ਅਤੇ ਉਹ ਚੀਜ਼ਾਂ ਜਿਹੜੀਆਂ ਸੌਰਟ ਆਊਟ ਨਹੀਂ ਹੁੰਦੀਆਂ। ਸੋ ਥੋੜ੍ਹਾ ਸਾ ਪੇਸ਼ੈਂਸ ਰੱਖਣਾ ਚਾਹੀਦਾ, ਜਿੰਨੀ ਸੋਹਣੀ ਇੱਕ ਮਿਲੀ ਹੈ ਨਾ, ਜ਼ਰੂਰੀ ਨਹੀਂ ਦੂਜੀ ਵੀ ਉੱਨੀ ਮਿਲੇ। ਤੋ ਮੇਰਾ ਵੀਰ, ਇੱਕ ਵਾਰੀ ਭਾਗ ਲੱਗੇ ਤਾਂ ਲੱਗੇ ਰਹਿਣ ਦੇ। ਸੋਹਣੀ ਗੱਲ ਕਹੀ ਵੈਸੇ ਇਹਨਾਂ ਨੇ। ਸੋ ਤਨਵੀ ਦੀ ਲਾਸਟ ਸਵਾਲ ਤੁਹਾਡੇ ਲਈ ਹੋਏਗਾ ਕਿ ਤੁਸੀਂ ਟੱਚਵੁੱਡ ਇੱਕ ਇੰਨੀ ਯੰਗ ਏਜ ਦੇ ਵਿੱਚ ਆਪਣਾ ਕਰੀਅਰ ਸਟਾਰਟ ਕੀਤਾ ਸੀਗਾ, ਐਂਡ ਪਲੱਸ ਤੁਹਾਡਾ ਕਰੀਅਰ ਇੰਨਾ ਵਧੀਆ ਜਾ ਰਿਹਾ, ਪਲੱਸ ਤੁਸੀਂ ਲਾਈਕ ਟਾਈਮ ਸਹੀ 'ਤੇ ਆਪਣੀ ਮੈਰਿਡ ਲਾਈਫ ਵੀ ਸਟਾਰਟ ਕਰਤੀ। ਸੋ ਜਿਹੜੀਆਂ ਕੁੜੀਆਂ ਇਸ ਫੀਲਡ 'ਚ ਆਉਣਾ ਚਾਹੁੰਦੀਆਂ ਨੇ, ਜਾਂ ਫਿਰ ਕਈ ਵਾਰੀ ਕੁੜੀਆਂ ਨੂੰ ਲੱਗਦਾ ਕਿ ਨਹੀਂ ਹਜੇ ਵਿਆਹ ਨਹੀਂ ਕਰਵਾਉਣਾ, ਕਰੀਅਰ ਰੁਕ ਜੂਗਾ, ਜਾਂ ਵਟ ਐਵਰ, ਬੜੇ ਡਾਊਟਸ ਰਹਿੰਦੇ ਨੇ ਕੁੜੀਆਂ ਦੇ ਮਾਇੰਡ 'ਚ, ਅੱਜ ਕੱਲ੍ਹ ਬਹੁਤ ਹੋ ਰਿਹਾ ਕਿ ਵਿਆਹ ਨੂੰ ਲੈ ਕੇ ਡਾਊਟਸ ਰਹਿੰਦੇ ਨੇ, ਸੋ ਉਹਨਾਂ ਲਈ ਕੀ ਐਡਵਾਈਸ ਦਿਉਂਗੇ ਐਜ਼ ਅ ਯੰਗ ਇੰਸਪੀਰੇਸ਼ਨ? ਸਭ ਤੋਂ ਪਹਿਲੇ ਤਾਂ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਨੋ ਡਾਊਟ ਕਿ ਜਿਹੜਾ ਤੁਹਾਡਾ ਪੁਆਇੰਟ ਹੈ ਇਟਸ ਕਰੈਕਟ। ਅੱਜ ਕੱਲ੍ਹ ਕੁੜੀਆਂ ਨੂੰ ਇਨਸਿਕਿਉਰਿਟੀ ਹੁੰਦੀ ਹੈ, ਬਿਕੋਜ਼ ਕੁੜੀਆਂ ਚਾਹੁੰਦੀਆਂ ਕਿ ਅਸੀਂ ਵੀ ਆਪਣੇ ਡ੍ਰੀਮਸ ਫੁਲਫਿਲ ਕਰੀਏ। ਸੋ ਮੈਂ ਮੁੰਡਿਆਂ ਨੂੰ ਸਭ ਤੋਂ ਪਹਿਲੇ ਤਾਂ ਇਹ ਮੈਸੇਜ ਦੇਣਾ ਚਾਹਾਂਗੀ ਕਿ ਅਗਰ ਤੁਹਾਡੀ ਵਾਈਫਸ ਜਾਂ ਤੁਹਾਡੀ ਗਰਲਫ੍ਰੈਂਡਸ ਜਿਨ੍ਹਾਂ ਨਾਲ ਤੁਸੀਂ ਵਿਆਹ ਕਰਵਾਉਣਾ ਚਾਹੁੰਦੇ ਹੋ, ਤੁਸੀਂ ਫਿਊਚਰ ਸੋਚਦੇ ਹੋ, ਤਾਂ ਜ਼ਰੂਰ ਪਲੀਜ਼ ਡੂ ਸਪੋਰਟ। ਕਿਉਂਕਿ ਦੇਖੋ ਜਿਹੜੀ ਤੁਹਾਡੀ ਫੀਮੇਲਸ ਹੈ ਨਾ, ਫੀਮੇਲਸ ਨੂੰ ਹੋਰ ਕੁਛ ਨਹੀਂ ਚਾਹੀਦਾ ਹੁੰਦਾ, ਜਸਟ ਇੱਕ ਅੰਡਰਸਟੈਂਡਿੰਗ। ਅਗਰ ਜੇ ਤੁਸੀਂ ਥੋੜ੍ਹਾ ਪਿਆਰ ਵੀ ਘੱਟ ਕਰ ਦੋਗੇ ਨਾ, ਜੇ ਅੰਡਰਸਟੈਂਡਿੰਗ ਔਰ ਕੰਪੈਸ਼ਨੇਟ ਅਤੇ ਉਹਨਾਂ ਦੇ ਸੁਪਨਿਆਂ ਨੂੰ ਤੁਸੀਂ ਸਪੋਰਟ ਕਰਦੇ ਹੋ ਨਾ, ਤਾਂ ਮੈਨੂੰ ਲੱਗਦਾ ਕਿ ਕੁੜੀ ਨੂੰ ਇਸ ਚੀਜ਼ ਤੋਂ ਵੱਧ ਕੁਛ ਨਹੀਂ ਚਾਹੀਦਾ ਹੁੰਦਾ। ਇਹ ਚੀਜ਼ ਕੁੜੀਆਂ ਲਈ ਵੀ ਲਾਗੂ ਹੁੰਦੀ ਹੈ ਕਿ ਆਪਣੇ ਹਸਬੈਂਡਸ ਨੂੰ ਵੀ ਉਨਾ ਹੀ ਸਪੋਰਟ ਕਰਨ, ਇਕੱਲੀ ਇਹ ਇੱਕ ਸਾਈਡ ਦੀ ਮੈਂ ਗੱਲ ਨਹੀਂ ਕਰਦੀ ਪਈ। ਐਂਡ ਮੋਰਓਵਰ ਆਪਣੇ ਪਾਰਟਨਰਸ ਨੂੰ, ਆਪਣੇ ਪਾਰਟਨਰਸ ਦੇ ਉੱਤੇ ਫੇਥ ਰੱਖੋ, ਟਰੱਸਟ ਰੱਖੋ, ਬਿਕੋਜ਼ ਐਟ ਦ ਐਂਡ ਤੁਹਾਡੇ ਪਾਰਟਨਰ ਤੋਂ ਵੱਧ ਤੁਹਾਨੂੰ ਕੋਈ ਵੀ ਨਹੀਂ ਸਮਝ ਸਕਦਾ, ਅਤੇ ਤੁਹਾਡੇ ਪਾਰਟਨਰ ਤੋਂ ਜ਼ਿਆਦਾ ਤੁਹਾਨੂੰ ਕੋਈ ਸਪੋਰਟ ਨਹੀਂ ਕਰ ਸਕਦਾ। ਅੱਛਾ, ਬਸ ਆਖਰੀ ਸਵਾਲ ਹੋਏਗਾ, ਹੁਣ ਪਾਰਟਨਰਸ ਦੀ ਗੱਲ ਹੋ ਰਹੀ ਹੈ, ਤਨਵੀ ਦੀ ਬਾਰੇ ਕੋਈ ਐਸੀ ਚੀਜ਼ ਦੱਸਣੀ ਹੈ ਮੋਹਿਤ ਭਾਅ ਤੁਸੀਂ, ਕਿ ਜਿਹੜੀ ਬਹੁਤ ਬਹੁਤ ਇਹਨਾਂ 'ਚ ਸਪੈਸ਼ਲ ਹੈ ਔਰ ਜਿਹਨੂੰ ਦੇਖ ਕੇ ਤੁਹਾਨੂੰ ਲੱਗਦਾ ਕਿ ਉਹ ਟੱਚ ਵੁੱਡ, ਸ਼ੀ ਇਜ਼ ਮਾਈ ਵਾਈਫ? ਇਹ ਬਹੁਤ ਖੂਬਸੂਰਤ ਨੇ ਜੀ, ਹਾਂਜੀ, ਅਤੇ ਇੱਦਾਂ ਕਿਹਾ ਜਾਂਦਾ ਕਿ ਕਈ ਵਾਰ ਅਸੀਂ ਆਮ ਕਮਿਊਨਿਟੀ 'ਚ ਗੱਲਾਂ ਕਰਦੇ ਹਾਂ ਵੀ ਜਿਹੜੇ ਖੂਬਸੂਰਤ ਹੁੰਦੇ ਨੇ ਉਹਨਾਂ 'ਚ ਦਿਮਾਗ ਘੱਟ ਹੁੰਦਾ, ਪਰ ਇਹ ਉਹ ਚੀਜ਼ ਨੇ ਨਾ, ਖੂਬਸੂਰਤ ਨੇ ਦਿਮਾਗ ਵੀ ਬਹੁਤ ਹੈ, ਬਿਊਟੀ ਵਿਦ ਬ੍ਰੇਨਸ ਯੂ ਕੈਨ ਸੇ। ਅਤੇ ਓਕੇ, ਸੋ ਤਨਵੀ ਦੀ ਸੇਮ ਮੋਹਿਤ ਬਿਹਾਲੀ, ਕੋਈ ਇਹੋ ਜਿਹੀ ਗੱਲ ਜਿਹੜੀ ਇਹਨਾਂ ਨੂੰ ਤੁਹਾਨੂੰ ਲੱਗਦਾ ਕਿ ਉਹ ਹੀ ਇਜ਼ ਮਾਈ ਹਸਬੈਂਡ, ਟੱਚ ਵੁੱਡ, ਆਈ ਐਮ ਸੋ ਲੱਕੀ, ਹੀ ਇਜ਼ ਅ ਵੈਰੀ ਗੁੱਡ ਹਿਊਮਨ ਬੀਂਗ, ਯਾ, ਲਾਈਕ ਜੋ ਆਪਣੀ ਸੋਸਾਇਟੀ ਹੈ, ਆਪਣੇ ਜਿੰਨੇ ਵੀ
ਆਸੇ ਪਾਸੇ ਦੇ ਜਿਹੜੇ ਲੋਕ ਹੁੰਦੇ ਆ ਬਹੁਤ ਕੰਪੈਸ਼ਨੇਟ ਨੇ। ਮੈਨੂੰ ਐਕਚੁਅਲ 'ਚ ਸਟਾਰਟਿੰਗ 'ਚ ਜਦੋਂ ਆਪਾਂ ਮਿਲੇ ਸੀਗੇ, ਜਦੋਂ ਆਪਾਂ ਫਰੈਂਡਸ ਬਣੇ ਸੀ, ਮੈਨੂੰ ਇਹੀ ਵਾਲੀ ਚੀਜ਼ ਇਹਨਾਂ ਦੀ ਸਭ ਤੋਂ ਜ਼ਿਆਦਾ ਵਧੀਆ ਲੱਗੀ। ਬਿਕੋਜ਼ ਇੱਕ ਚੰਗਾ ਇਨਸਾਨ ਹੋਣਾ ਬਹੁਤ ਜ਼ਰੂਰੀ ਹੈ, ਐਂਡ ਮੋਰ ਓਵਰ ਹੀ ਇਜ਼ ਵੈਰੀ ਕ੍ਰੀਏਟਿਵ, ਕਿਉਂਕਿ ਇਹਨਾਂ ਦੀ ਕ੍ਰੀਏਟਿਵਿਟੀ, ਝੂਠ ਨਹੀਂ ਬੋਲ ਰਹੀ ਮੈਂ, ਠੀਕ ਹੈ ਤੁਸੀਂ ਐਵੇਂ ਨਾ ਇਸ਼ਾਰੇ ਕਰੋ। ਬਾਕੀ ਜਿਹੜੀ ਆਪਣੀ ਦੇਖੋ ਜਿਹੜੀ ਹਸਬੈਂਡ ਵਾਈਫ ਲੜਾਈ ਹੁੰਦੀ ਹੈ ਉਹ ਸਾਡੀ ਚੱਲਦੀ ਰਹਿੰਦੀ ਹੈ, ਉਹ ਸਾਰਿਆਂ 'ਚ ਹੁੰਦੀ ਹੈ, ਕਦੀ ਮੈਂ ਰੁੱਸ ਜਾਂਦੀ ਹਾਂ ਹੋਰ ਕੀ। ਪਰ ਅਪਾਰਟ ਫਰੋਮ ਜੋਕਸ, ਮਤਲਬ ਇਹ ਚੀਜ਼ਾਂ ਮੈਨੂੰ ਬਹੁਤ ਜ਼ਰੂਰੀ ਹੈ ਮੇਰੇ ਲਈ। ਅਗਰ ਮੈਂ ਕਿਸੇ ਵੀ ਇਨਸਾਨ ਨੂੰ ਸਭ ਤੋਂ ਪਹਿਲੇ ਮਿਲਾਂ ਤਾਂ ਮੈਨੂੰ ਇਹ ਮੇਰੇ ਲਈ ਇਹ ਚੀਜ਼ ਬਹੁਤ ਮਾਇਨੇ ਰੱਖਦੀ ਕਿ ਉਹ ਕਿਹੋ ਜਿਹਾ ਇਨਸਾਨ ਹੈ। ਉਹਦਾ ਰੁਤਬਾ, ਸਟੇਟਸ, ਪੈਸਾ, ਇਹ ਉਹ ਸਾਰੀ ਚੀਜ਼ਾਂ ਸੈਕੰਡਰੀ ਹੈ, ਬਟ ਉਹ ਇਨਸਾਨ ਚੰਗਾ ਹੋਣਾ ਚਾਹੀਦਾ। ਸੋ ਇਹ ਕੁਆਲਿਟੀ ਮੋਹਿਤ 'ਚ ਬਹੁਤ ਵਧੀਆ ਹੈ, ਐਂਡ ਮੋਰ ਓਵਰ ਹੀ ਇਜ਼ ਵੈਰੀ ਕ੍ਰੀਏਟਿਵ, ਅਤੇ ਇਹਨਾਂ ਦੀ ਜਿੰਨੀ ਵੀ ਕ੍ਰੀਏਟੀਵਿਟੀਜ਼ ਹੁੰਦੀ ਹੈ ਸਭ ਤੋਂ ਪਹਿਲੇ ਮੈਂ ਹੀ ਹੁੰਦੀ ਹਾਂ ਸੁਣਨ ਵਾਲੀ। ਸੋ ਆਈ ਨੋ ਹਿਜ਼ ਐਵਰੀ ਲਿਟਲ ਡਿਟੇਲਸ, ਸੋ ਆਈ ਐਮ ਪ੍ਰਾਊਡ ਆਫ ਹਿਮ। ਆਈ ਥਿੰਕ, ਆਈ ਹੋਪ, ਵੀ ਆਲ ਵਿਸ਼ ਕਿ 7 ਜੂਨ ਨੂੰ ਜੋ ਤੁਹਾਡੀ ਸਾਰੀ ਟੀਮ ਦੀ ਕ੍ਰੀਏਟਿਵਿਟੀ ਔਰ ਜਿਹੜੀ 1.5-2 ਸਾਲ ਦੀ ਮਿਹਨਤ ਹੈ ਇਸ ਪ੍ਰੋਜੈਕਟ ਦੇ ਪਿੱਛੇ, ਔਰ ਐਡੀ ਵੱਡੀ ਸਟਾਰ ਕਾਸਟ ਹੈ, ਮਤਲਬ ਪੰਜਾਬ ਦੇ ਐਡੇ ਵੱਡੇ ਦਿੱਗਜ ਕਲਾਕਾਰ ਨੇ, ਸਾਰਿਆਂ ਦੀ ਮਿਹਨਤ ਰੰਗ ਲਾਵੇ। ਸੋ ਜਾਂਦੇ ਜਾਂਦੇ 7 ਜੂਨ ਨੂੰ ਨੀਮੇ ਸਸਕੁਟਨੀ 2, ਸੋ ਇਹ ਸੀ ਜੀ ਮੇਰੇ ਨਾਲ ਨੀਮੇ ਸਸਕੁਟਨੀ 2 ਦੀ ਸੱਸ ਅਤੇ ਨੂੰਹ, ਅਤੇ ਇਹਨਾਂ ਦੋਨਾਂ ਦੇ ਇਸ ਪੂਰੀ ਟੀਮ ਦੇ ਪਿੱਛੇ ਜਿਹਦਾ ਹੱਥ ਹੈ ਮੋਹਿਤ ਬਨਵੈਦ ਜੀ, ਉਹਨਾਂ ਨਾਲ ਛੋਟੀ ਜਿਹੀ ਗੱਲਬਾਤ। ਅੱਜ ਸਮਾਂ ਬਹੁਤ ਘੱਟ ਸੀ, ਅਤੇ ਉਮੀਦ ਕਰਦੇ ਹਾਂ ਕਿ 7 ਜੂਨ ਨੂੰ ਤੁਸੀਂ ਸਿਨੇਮਾ ਘਰ ਦੇ ਵਿੱਚ ਜਾ ਕੇ ਇਹਨਾਂ ਦੀ ਫਿਲਮ ਨੂੰ ਇੰਜੋਏ ਕਰੋਗੇ, OTT 'ਤੇ ਆਉਣ ਦਾ ਜਾਂ ਫਿਰ TV 'ਤੇ ਆਉਣ ਦਾ ਵੇਟ ਨਹੀਂ ਕਰੋਗੇ। ਜਦੋਂ ਤੁਸੀਂ ਥੀਏਟਰ 'ਚ ਜਾ ਕੇ ਕੋਈ ਪ੍ਰੋਜੈਕਟ ਦੇਖਦੇ ਹੋ ਤਾਂ ਆਰਟਿਸਟ ਨੂੰ ਜ਼ਿਆਦਾ ਚੰਗਾ ਲੱਗਦਾ। ਦੇਖਦੇ ਰਹੋ ਪੰਜਾਬ ਪਲੱਸ TV। ਸਤਿ ਸ਼੍ਰੀ ਅਕਾਲ।